हेलो जी, सत श्री अकाल सारिआं नूं। किवें तुसीं सारे? मैं हरमीत ते उम्मीद करदे हां वी तुसीं सारे वधिया होवोंगे, आपदे घरां च होवोंगे। ते फ्रेंड्स, अज दी जिहड़ी वीडियो है इह मैं पता नहीं वी की शूट करन लगी हैगी। रात आ गई नेरी ते उहने सारे रेता ही रेता करता, ते हुण जदों ज़्यादा काम होवे ते समझ नहीं आउंदा वी कित्थों स्टार्ट करिए। हुण शायद तुहानूं दिख नहीं रिहा होणा गा रेता नीचे, वो शायद दिख रहा है। एक असी होर काम कर रहे हैं कि अज जिहड़ी उधर किचन हैगी हैगी उनू कलर कर रहे हैं। हैलो जी, सत श्री अकाल सारिआं नूं। रात मैं जिवें दस्सिया वी नेरी आ गई सी ते मीह पै गया, ते हुण मैं तुहानूं बाहर दा थोड़ा जिहा दिखा रही हाँ ते तुसीं इंजॉय करियो। जिहड़े पंछियां दी आवाज़ां आ रही हैं मैनूं बहुत वधिया लग्या, तां करके मैं शेयर कर रही हाँ। देखो जी तुसीं अगे फिर। फ्रेंड्स, उन्होंने कॉल बोल दी पीछे सुन गई होनी हैगी, तो करके मेरा मन नहीं करे भी मैं बोलना भी थोनू भी सुना दव। कॉल की आवाज़ भी कितनी वधिया लग रही है सुबह सुबह। ये 7 बजे का टाइम है, तो जिम मैं तो सब नेरी आई सी, तो वो मैं कपड़े वगैरह झाड़ रही हूँ। डैडी जी बाहर पेंदे होंगे रात को, तो मैं अज कुछ वीडियो तो फास्ट नहीं करी, अद्धी उवें रखी जिमें होंगी है, तो कुछ मैं फास्ट करती हैगी। तो मैं दस्यो प्लीज़ भी मैं फास्ट बनाया फास्ट करया करा वीडियो के भी उदा ही रख दिया करा। जे मैं ओरिजिनल रख दी हाँ तो फिर मतलब एक ही काम दिखाया जाया करूँगा, तो जे फास्ट कर दिया करूँगी तो कई काम दिखाए जाया करे। तो तुसी कमेंट करके दस दौ भी जिमें तुहानू चंगा लगता भी मैं उवें बना दिया करूँगी। तो फ्रेंड्स, जे मेरे चैनल पर नवे हो तो प्लीज़ चैनल सबसक्राइब जरूर कर लियो, तो जिहड़ा बैल आइकन है उन्हूं भी प्रेस कर दिओ, ताकि जिहड़ी मैं नवी वीडियो पावां उहदा नोटिफिकेशन तुहानूं मिल सके। जे तुसीं मेरे सिंपल लाइफ स्टाइल है जिहड़ा उहदे च तुहानूं वधिया लगदा तो तुसीं मेरे चैनल नूं सबसक्राइब कर सकते हो। कि मैं हुण पहलां बाहर जिहड़ा बॉकर कढ रही हैगी, तो हुण इत्थे मैं बॉकर कढ़न लग गई, तो मम्मी जी ने कपड़े फिर मशीन 'च पाते उदों। तो तुसीं देखो जी हुण, तो मैनू दस्सिओ भी मैं फास्ट करया करा वीडियो के ना। फ्रेंड्स नाल तो मैं हुण चलो भी काम करदी रहनी है, काम करी जांदी ते नाले कुछ गल्लां बातें कर लैंदे हैगे। तो अज फ्रेंड्स मैं गल कर रही हाँ वी एक जिहड़ा यूट्यूब इहो जिहा प्लेटफॉर्म हैगा वी, जे बंदा चाहे मैं कल्ला भी चल लूँगा तो वह नहीं चल सकता भी, मैं मैनू किसी की जरूरत नहीं हैगी। तो क्योंकि जे मैं कल्ली मान लो भी वीडियो पा रही हाँ तो कोई मैं भी कोई देखे ना मैनू तो समझ लो भी मैं जीरो हैगी हैगी। तो उ जो भी होर फ्रेंड्स नाल जुड़ जाते हैं, प्यार देंगे, सपोर्ट देंगे, चैनल सबसक्राइब करते, लाइक करते वीडियो, तो मतलब उ आप भी सफल च गिने जाने गे फिर। तो मैं बहुत खुशी हो रही है भी मेरे 2000 सबसक्राइबर है जोड़े भी वह पूरे हो गए। इतने तो मैं भी 1000 सबसक्राइबर वास्ते भी दिन रात मतलब आई सी, मैनू भी पता नहीं कदों आऊगा भी साज आएगा, तो मैं पता ही नहीं लगे भी कदों 2000 हो गए। 1000 तो 2000 होने भी ज़्यादा टाइम नहीं लग्या गा। तो जोड़े 1000 सबसक्राइबर वो मेरे मैं पता है भी जैन्यून होंगे, जोड़े भी पक्के मेरी वीडियो देखते ही देखते है, बेशक लेट देख भी वह है। तो मैं बहुत खुशी महसूस होंगी हैगी, क्योंकि यूट्यूब चला वास्ते सिर्फ 1000 सबसक्राइबर आप बना लिए नहीं होंगे गा, भी आपे सबसक्राइबर चाहिए जेड़े भी अपनी लाइफ जोड़ा भी आप काम कर रहे हैं उन्होंने पसंद करते हैं। तो मैं खुशी हो रही है भी मेरा जोड़ा भी कम हैगा वह लोगों को पसंद आ रहा है, तो सारे का बहुत दिलों थैंक्स कर दी है मैं। फ्रेंड्स जदों मतलब तुसी कमेंट करते हो तो मैं ऐ हुंदा गा भी हाँ भी मेरी फैमिली का कोई मैंबर ही मैं कमेंट कर रहा गा, मतलब एक फैमिली की तरह हो गई है मेरे वास्ते यूट्यूब भी, जो भी मेरे सबसक्राइबर है गे। तो जिदे मतलब आ मैं वीडियो शूट कर रही हैगी तो उदे मैं कोई वीडियो नहीं पाई हैगी,
ਅਤੇ ਮੈਨੂੰ ਐਂ ਲੱਗੀ ਜਾਂਦਾ ਵੀ ਮਤਲਬ ਵੀ ਪਤਾ ਨਹੀਂ ਵੀ ਕੋਈ ਕੰਮ ਰਹਿ ਗਿਆ ਜਿਹੜਾ ਵੀ ਮੈਂ ਨਹੀਂ ਕਰਿਆ ਹੈਗਾ। ਅਤੇ ਮਤਲਬ ਵੀ ਇੰਨਾ ਜ਼ਿਆਦਾ ਵੀ ਜੇ ਆਪਾਂ ਵੀ ਜੋ ਕੰਮ ਕਰਦੇ ਹਾਂ ਵੀ ਨਾ ਕਰੀਏ ਤਾਂ ਅਜੀਬ ਜਿਹਾ ਲੱਗਦਾ ਗਾ। ਅਤੇ ਫਰੈਂਡਸ ਇੱਥੇ ਮੈਂ ਵੀਡੀਓ ਜਿਹੜੀ ਹੁਣ ਫਾਸਟ ਕਰਤੀ ਹੈ ਅਤੇ ਤੁਸੀਂ ਮੈਨੂੰ ਦੱਸ ਦਿਓ ਵੀ ਫਾਸਟ ਕਰਿਆ ਕਰਾਂਗੇ ਨਾ। ਅਤੇ ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਥੈਂਕਸ ਜਿਹੜਾ ਵੀ ਇੰਨਾ ਆਪਦਾ ਟਾਈਮ ਕੱਢ ਕੇ ਹੈ ਨਾ ਵੀ ਮੇਰੀ ਵੀਡੀਓ ਦੇਖ ਰਹੇ ਹੈਗੇ। ਅਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵਧੀਆ ਵਧੀਆ ਵੀਡੀਓਜ਼ ਲੈ ਕੇ ਆਈਏ ਤੁਹਾਡੇ ਵਾਸਤੇ। ਅਤੇ ਚਲੋ ਜੀ, ਤੁਸੀਂ ਵੀ ਮੈਨੂੰ ਮੋਟੀਵੇਟ ਕਰਿਆ ਕਰੋ ਅਤੇ ਮੈਂ ਵੀ ਕੋਸ਼ਿਸ਼ ਕਰੂੰਗੀ ਵੀ ਹੋਰ ਮੈਂ ਚੰਗੀ ਵੀਡੀਓ ਬਣਾ ਸਕਾਂ। ਅਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਫਸਟ ਟਾਈਮ ਲਾਈਵ ਸਟਾਰਟ ਕਰੀ ਪਰਸੋਂ ਅਤੇ ਮਤਲਬ ਇੰਨੇ ਜ਼ਿਆਦਾ ਸਭ ਇੰਨੇ ਫਰੈਂਡਸ ਨੇ ਜੁਆਇਨ ਕਰਿਆ। ਅਤੇ ਮੈਨੂੰ ਮਤਲਬ ਪਤਾ ਨਹੀਂ ਸੀਗਾ ਕੁਛ ਵੀ, ਕਿਸੇ ਹੋਰ ਦੀ ਲਾਈਵ 'ਚ ਤਾਂ ਮੈਂ ਗਈ ਸੀ ਬਟ ਆਪਦੀ ਫਸਟ ਟਾਈਮ ਚਲਾਈ ਸੀ ਅਤੇ ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਗੱਲਾਂ ਕਰਕੇ। ਅਤੇ ਹੁਣ ਜਦੋਂ ਮੈਂ ਕੱਲ੍ਹ ਨੂੰ ਜਾਂ ਜਦੋਂ ਵੀ ਮੇਰੀ ਲਾਈਵ ਹੋਊਗੀ ਤਾਂ ਮੈਂ ਪਹਿਲਾਂ ਪੋਸਟ ਪਾ ਦੂੰਗੀ 9 ਵਜੇ ਹੈਗੀ ਹੈਗੀ, ਤਾਂ ਤੁਸੀਂ ਸਾਰੇ ਫਿਰ ਜ਼ਰੂਰ ਆਇਓ ਲਾਈਵ ਵਿੱਚ। ਫਰੈਂਡਸ ਹੁਣ ਮੈਂ ਇੱਥੇ ਜਿਹੜਾ ਬਾਰ ਬਾਰ ਝਾੜੂ ਹੈ ਉਹ ਤਾਂ ਮਾਰ ਚੁੱਕੀ ਹੈਗੀ ਅਤੇ ਹੁਣ ਉਹ ਤੋਂ ਬਾਅਦ ਮੈਂ ਅਤੇ ਮੰਮੀ ਜੀ ਕੁਛ ਟਾਈਮ ਮਤਲਬ ਮੈਂ ਆਪਦਾ ਬਾਹਰ ਝਾੜੂ ਮਾਰ ਕੇ ਮੇਰਾ ਇਹ ਕੰਮ ਹੋ ਗਿਆ ਸੀ ਅਤੇ ਮੰਮੀ ਨੇ ਕੱਪੜੇ ਮਸ਼ੀਨ 'ਚ ਪਾ ਤੇ ਸੀ ਅਤੇ ਅਸੀਂ ਵੀ ਮੰਮੀ ਜੀ ਨਿਊਜ਼ ਪੇਪਰ ਪੜ੍ਹ ਰਹੇ ਸੀ ਅਤੇ ਮੈਂ ਵੀ ਕੋਲੇ ਬੈਠ ਗਈ ਅਤੇ ਮੰਮੀ ਜੀ ਨੂੰ ਪਤਾ ਨਹੀਂ ਸੀਗਾ ਵੀ ਮੈਂ ਜਿਹੜੀ ਵੀਡੀਓ ਉਹ ਸਟਾਰਟ ਕਰ ਰੱਖੀ ਹੈ। ਅਤੇ ਜਦੋਂ ਬੈਠੇ ਮੈਂ ਕਿ ਦੱਸਿਆ ਵੀ ਤੁਹਾਡੀ ਵੀਡੀਓ ਬਣ ਰਹੀ ਹੈ ਅਤੇ ਮਤਲਬ ਥੋੜ੍ਹਾ ਜਿਹਾ ਪਿੱਛੇ ਹੋ ਗਏ। ਅਤੇ ਚਲੋ ਮਨਾ ਤਾਂ ਨਹੀਂ ਕਰਿਆ, ਬਸ ਵੀ ਵੈਸੇ ਵੀ ਨਹੀਂ ਆਉਂਦੇ ਗੇ। ਅਤੇ ਚਲੋ ਜੀ, ਮੀਨਜ਼ ਜੋ ਵੀ ਹੈ ਵਧੀਆ ਹੈ ਜੀ। ਫਰੈਂਡਸ ਅੱਜ ਤਾਂ ਸਾਨੂੰ ਦਿਨ ਵਿੱਚ ਕੰਮ ਹੀ ਇੰਨਾ ਜ਼ਿਆਦਾ ਸੀਗਾ, ਜਿਹੜੀ ਮਤਲਬ ਆਹ ਨੀਚੇ ਵਾਲੀ ਕਿਚਨ ਹੈ ਪੁਰਾਣੀ ਕਿਚਨ ਹੈ ਸਾਡੀ ਅਤੇ ਇਹਨੂੰ ਅਸੀਂ ਕਲਰ ਕਰਵਾਉਣਾ ਸੀਗਾ ਤਾਂ ਕਰਕੇ ਸਾਰਾ ਸਮਾਨ ਹੈ ਜਿਹੜਾ ਪਹਿਲਾਂ ਅਸੀਂ ਬਾਹਰ ਕੱਢਿਆ ਅਤੇ ਹੁਣ ਦੇਖ ਲਓ ਸਿਚੁਏਸ਼ਨ। ਅਤੇ ਉਹ ਤੋਂ ਬਾਅਦ ਜਦੋਂ ਹੋ ਜੂਗਾ ਕਲਰ ਉਦੋਂ ਮੈਂ ਆਡੇ ਦਾ ਟੂਰ ਕਰਵਾ ਦੂੰਗੀ। ਅਤੇ ਫਿਰ ਸਾਰਾ ਸਮਾਨ ਬਾਹਰ ਕੱਢਿਆ ਸੀ ਅਤੇ ਜਿਹੜੀ ਜਾਲੀ ਸੀ ਵੀ ਉਹ ਵੀ ਚੰਗੀ ਤਰ੍ਹਾਂ ਵਾਸ਼ ਕਰਤੀ ਕਿਉਂਕਿ ਇੱਕ ਹਨੇਰੀ ਆ ਗਈ ਅਤੇ ਪਹਿਲਾਂ ਕਦੇ ਬਾਹਰ ਇੰਨਾ ਕੱਢੀ ਨਹੀਂ ਸੀਗੀ, ਅੰਦਰ ਹੀ ਸਾਫ਼ ਕਰ ਦਿੰਦੀ ਸੀ। ਮੈਂ ਕਿਹਾ ਚਲੋ ਵਾਸ਼ ਹੀ ਕਰ ਦਿੰਦੇ ਹੈਗੇ ਅਤੇ ਉਹ ਪਿੱਛੇ ਮੰਮੀ ਵੀ ਹੋਰ ਕੋਈ ਕੰਮ ਕਰ ਰਹੇ ਹੈਗੇ ਅਤੇ ਅਸੀਂ ਬਸ ਪੂਰਾ ਇੱਧਰ ਚੌਂਤਰੇ 'ਤੇ ਖਲਿਆਰਾ ਪਿਆ ਸੀਗਾ ਅਤੇ ਮਤਲਬ ਫੋਨ ਚੱਕਣ ਦਾ ਇੰਨਾ ਟਾਈਮ ਹੀ ਨਹੀਂ ਮਿਲਿਆ ਵੀ ਕੋਈ ਮੈਂ ਵੀਡੀਓ ਬਣਾ ਕੇ ਅਤੇ ਵੀ ਪਾ ਸਕਾਂ। ਅਤੇ ਬਸ ਮੈਂ ਇੱਥੇ ਹੁਣ ਆ ਜਾਲੀ ਸਾਫ਼ ਕਰ ਰਹੀ ਹਾਂ ਅਤੇ ਜੋ ਵੀ ਆਪਣੇ ਵੀ ਨਮਕ ਸਾਰੇ ਵੀ ਮਸਾਲੇ ਵਗੈਰਾ ਡੱਬੇ ਹੁੰਦੇ ਉਹ ਸਾਰੇ ਉਵੇਂ ਬੰਦ ਕਰਕੇ ਵਾਸ਼ ਕਰੇ ਅਤੇ ਸਾਰੇ ਜਿਹੜੇ ਬਰਤਨ ਸੀਗੇ ਉਹ ਸਾਰੇ ਭਾਂਡੇ ਅਸੀਂ ਸਾਫ਼ ਕਰੇ ਅਤੇ ਬਹੁਤ ਜ਼ਿਆਦਾ ਐਂ ਕੰਮ ਹੋ ਗਿਆ। ਹਜੇ ਵੀ ਰੱਖਿਆ ਨਹੀਂ ਹੈਗਾ ਸਮਾਨ ਕਿਉਂਕਿ ਇੱਕ ਦੋ ਵਾਰੀ ਉਹ 'ਤੇ ਪਾਣੀ ਦਾ ਹੋਰ ਛਿੜਕਾਵ ਜਿਹਾ ਕਰਨਾ ਪੇਂਟ ਕਰਿਆ ਵੀ ਉਹ ਰੰਗ ਪੱਕ ਜੇ ਉਹ, ਤਾਂ ਕਰਕੇ ਫਿਰ ਉਹ ਜਿਹੜਾ ਉੱਪਰ ਹੀ ਸਾਰਾ ਸਮਾਨ ਰੱਖਤਾ ਟੋਕਰਿਆਂ 'ਚ ਪਾ ਕੇ ਜਿਹੜੇ ਵੀ ਭਾਂਡੇ ਸੀਗੇ। ਅਤੇ ਜਦੋਂ ਸਾਰਾ ਕੁਛ ਸੈੱਟ ਹੋ ਗਿਆ ਅਤੇ ਨਾਲ ਤਾਂ ਮੈਂ ਹੋਮ ਟੂਰ ਕਰ ਦੂੰਗੀ ਜਿਹੜਾ ਵੀ ਘਰ ਦਾ ਕਹਿ ਰਹੇ ਹੋ ਤੁਸੀਂ, ਅਤੇ ਨਾਲੇ ਕਿਚਨ ਦਾ ਮੇਰੀ ਸਲਾਹ ਹੈਗੀ ਹੈ ਵੀ ਮੈਂ ਅੱਡ ਹੀ ਦਿਖਾਵਾਂ ਵੀ ਜਿਹੜੀ ਸਾਡੀ ਪੁਰਾਣੀ ਕਿਚਨ ਹੈਗੀ ਵੀ ਉਹ ਕਿਵੇਂ ਕਿਵੇਂ ਦੀ ਹੈਗੀ ਹੈ। ਅਤੇ ਕੁਦਰਤੀ ਉਹਨੂੰ ਸੇਮ ਉਹੀ ਕਲਰ ਹੋ ਗਿਆ ਜਿਹੜਾ ਪਹਿਲਾਂ ਸੀਗਾ, ਲੈਣ ਤਾਂ ਦੂਸਰਾ ਗਏ ਸੀਗੇ ਅਤੇ ਬਟ ਹੈ ਨਹੀਂ ਸੀਗਾ ਕਿਉਂਕਿ ਬਾਜ਼ਾਰ ਵਗੈਰਾ ਤਾਂ ਜਾ ਨਹੀਂ ਸਕੇ, ਜਿਹੜਾ ਪਿੰਡ 'ਚ ਮਿਲ ਗਿਆ ਉਸੇ ਨਾਲ ਹੀ ਸਾਰ ਲਿਆ ਫਿਰ। ਅਤੇ ਇੱਥੇ ਹੁਣ ਜਿਹੜੇ ਵੀ ਆਪਣੇ ਡੱਬੇ ਵਗੈਰਾ ਹੁੰਦੇ ਹੈਗੇ ਆਮ ਘਰਾਂ 'ਚ ਆਪਾਂ ਕੁਛ ਸਮਾਨ ਪਾ ਕੇ ਰੱਖਦੇ ਹਾਂਗੇ ਕਿਚਨ ਦਾ, ਉਹ ਮੈਂ ਵਾਸ਼ ਕਰ ਰਹੀ ਹਾਂ ਉੱਪਰੋਂ ਚੰਗੀ ਤਰ੍ਹਾਂ ਬੰਦ ਕਰਕੇ। ਅਤੇ ਬਸ ਫਿਰ ਮੈਂ ਸਾਰੇ ਭਾਂਡੇ ਵਗੈਰਾ ਧੋਤੇ ਹੈਗੇ ਅਤੇ ਹੁਣ ਸਾਡਾ ਬਸ ਕੱਲ੍ਹ ਨੂੰ ਕੰਮ ਹੈ ਜਿਹੜਾ ਵੀ ਉਹ ਚੰਗੀ ਤਰ੍ਹਾਂ ਨੀਚੋਂ ਫਰਸ਼ ਵਗੈਰਾ ਸਾਫ਼ ਕਰਕੇ ਅਤੇ ਜਿਹੜਾ ਸਮਾਨ ਹੈ ਵੀ ਉਹ ਸੈੱਟ ਕਰਨਾ ਗਾ। ਉਹ ਤੁਹਾਨੂੰ ਦਿਖ ਰਿਹਾ ਹੋਣਾ ਵੀ ਕਲਰ ਜਿਹੜਾ ਵੀ ਉਹ ਹੋ ਗਿਆ ਅਤੇ ਕਾਫ਼ੀ ਸਾਫ਼ ਲੱਗ ਰਿਹਾ ਪਹਿਲਾਂ ਨਾਲੋਂ, ਅਤੇ ਸ਼ਾਇਦ ਸਾਡੀ ਮੈਰਿਜ ਵੇਲੇ ਦਾ ਵੀ ਇੱਥੇ ਕਲਰ ਕਰਵਾਇਆ ਹੋਇਆ ਸੀਗਾ। ਅਤੇ ਇੱਕ ਥੋੜ੍ਹਾ ਜਿਹਾ ਨੀਵਾਂ ਰਹਿ ਜਾਂਦਾ ਤਾਂ ਕਰਕੇ ਰੇਤਾ ਵਗੈਰਾ ਜ਼ਿਆਦਾ ਪੈਂਦਾ ਸੀਗਾ ਅਤੇ ਅਸੀਂ ਮਤਲਬ ਸੋਚ ਕਰ ਤਾਂ ਸਕੀਮ ਬਣਾ ਲੈਂਦੇ ਸੀ ਵੀ ਢਾਹ ਕੇ ਵੀ ਉੱਚਾ ਕਰ ਲਈ ਕਦੇ ਵੀ ਕੁਛ, ਬਟ ਵੀ ਹੁਣ ਚਲੋ ਵੀ ਜ਼ਿਆਦਾ ਤਾਂ ਨਹੀਂ ਹੁੰਦਾ ਵੀ ਚਲੋ ਕਲਰ ਹੀ ਕਰ ਲੈਂਦੇ ਹਾਂ, ਨਾਲੇ ਹੁਣ ਟਾਈਮ ਹੈਗਾ ਵੀ ਵਿਹਲੇ ਹੈਗੇ ਹੈਗੇ। ਅਤੇ ਪਿੱਛੇ ਮੰਮੀ ਜੀ ਬਸ ਕੁਛ ਸਬਜ਼ੀ ਵਗੈਰਾ ਦਾ ਕਰ ਰਹੇ ਹੈਗੇ ਸ਼ਾਇਦ। ਅਤੇ ਫਰੈਂਡਸ ਜਿਹੜੀ ਦੀਵਾਲੀ ਵਾਲੀ ਡੀਪ ਕਲੀਨਿੰਗ ਹੈ ਉਹ ਤਾਂ ਅਸੀਂ ਮਤਲਬ ਹੌਲੀ ਹੋ ਗਈ ਹੈਗੀ, ਹੌਲੀ ਕਰਤੀ ਹੈ ਜਿਹੜੀ ਡੀਪ ਕਲੀਨਿੰਗ ਹੁੰਦੀ ਹੈ ਪੂਰੀ, ਬਟ ਫਿਰ ਵੀ ਕਰਨੀ ਤਾਂ ਪਊਗੀ।
ਤੇ ਚੰਗੀ ਤਰ੍ਹਾਂ ਵੀ ਪੂਰੀ ਅੰਦਰੋਂ ਨਾਲ ਤਾਂ ਕਲੀਨ ਹੋ ਗਿਆ ਸਾਰਾ ਕੁਛ, ਸਮਾਨ ਬਾਹਰ ਕੱਢਿਆ ਗਿਆ ਤੇ ਸਾਰਾ ਕੁਛ ਵਾਸ਼ ਹੋ ਗਿਆ ਤੇ ਨਾਲੇ ਵੀ ਥੋੜਾ ਜਿਹਾ ਵੀ ਸਾਫ ਦਿਖਣ ਲੱਗ ਗਿਆ, ਕਿਉਂਕਿ ਇਹ ਮਤਲਬ ਜਿਹੜਾ ਇਹ ਕਲਰ ਹੈਗਾ ਇਹ ਓਇਲ ਵਾਲਾ ਕਲਰ ਨਹੀਂ ਹੁੰਦਾ, ਦੂਜਾ ਕਲਰ ਹੁੰਦਾ ਤੇ ਜੇ ਬਾਰਿਸ਼ ਵਗੈਰਾ ਆਉਂਦੀ ਹੈ ਤਾਂ ਉਹਦੇ ਨਾਲ ਵੀ ਉਤਰਨ ਲੱਗ ਜਾਂਦਾ ਗਾ, ਤਾਂ ਕਰਕੇ ਥੋੜਾ ਜਿਹਾ ਵੀ ਉਹ ਖਰਾਬ ਜਿਹਾ ਲੱਗਣ ਲੱਗ ਜਾਂਦਾ ਗਾ। ਫਰੈਂਡਸ ਇਹ ਕਿਚਨ 'ਤੇ ਅਸੀਂ ਇੱਕ ਦੋ ਕਮਰੇ ਹੈਗੇ ਵੀ ਉਹ ਤਾਂ ਦਾਣੇ ਵਾਸਤੇ ਵਰਤ ਰਹੇ ਹਾਂ ਜਾਂ ਕੁਛ ਕਣਕ ਵਗੈਰਾ ਰੱਖਣ ਨੂੰ, ਅਤੇ ਕਿਚਨ 'ਤੇ ਪਿੱਛੇ ਇੱਕ ਸੁਹਾਤ ਰਹਿ ਗਈ ਹੈਗੀ ਅਤੇ ਇਹ ਬਿਲਕੁਲ ਮਤਲਬ ਉਹ ਸਾਡਾ ਪੁਰਾਣਾ ਘਰ ਹੀ ਹੈਗਾ, ਉਹ ਮਤਲਬ ਇੱਕ ਤਰ੍ਹਾਂ ਦੀ ਮੈਮਰੀ ਰੱਖੀ ਹੋਈ ਹੈਗੀ ਵੀ ਉਵੇਂ ਹੁੰਦਾ ਸੀ ਅਤੇ ਕਲਰ ਵੀ ਇਹਨੂੰ ਉਸ ਉਹੀ ਕਲਰ ਹੋਇਆ ਗਿਆ ਇਸ ਟਾਈਮ। ਫਰੈਂਡਸ ਅੱਜ ਸਾਰੀ ਫੈਮਲੀ ਮਤਲਬ ਕੰਮ 'ਚ ਇੰਨਾ ਜ਼ਿਆਦਾ ਬਿਜ਼ੀ ਸੀਗੀ ਅਤੇ ਸਾਨੂੰ ਅਸੀਂ ਮਤਲਬ ਸਾਰੇ ਕੰਮ ਕਰਕੇ ਰਾਤ ਨੂੰ 9:30 ਵਜੇ ਸਾਰੇ ਨਹਾਤੇ ਹੈਗੇ ਫਿਰ, ਅਤੇ ਬਸ ਚਲੋ ਫਰੈਂਡਸ ਹੁਣ ਵੀਡੀਓ ਦਾ ਮੈਂ ਐਂਡ ਕਰਨ ਲੱਗੀ ਹੈਗੀ। ਆ ਫਰੈਂਡਸ ਹੁਣ 2:30 ਦਾ ਟਾਈਮ ਹੈਗਾ ਅਤੇ ਮੇਰੀ ਅੰਦਰੋਂ ਸਾਰੀ ਕਲੀਨਿੰਗ ਹੋ ਗਈ ਸੀ ਅਤੇ ਜਿਹੜੇ ਕੱਪੜੇ ਧੋਤੇ ਸੀ ਉਹ ਵੀ ਉਤਾਰ ਲਏ ਸੀ, ਤੈਅ ਮਾਰਨ ਲੱਗਦੀ ਸੀਗੀ ਮੈਂ। ਮੈਂ ਕਿਹਾ ਚਲੋ ਦਿਖਾ ਦਾਂ ਥੋੜ੍ਹਾ ਜਿਹਾ, ਦੇਖੋ ਅੰਦਰੋਂ ਮੈਂ ਚੰਗੀ ਤਰ੍ਹਾਂ ਕਲੀਨ ਕਰ ਦਿੱਤਾ ਹੈਗਾ ਅਤੇ ਇੱਧਰ ਹਜੇ ਪੇਂਟ ਹਜੇ ਚੱਲ ਹੀ ਰਿਹਾ ਸੀਗਾ ਉਦੋਂ। ਚਲੋ ਫਰੈਂਡ ਸਾਰਿਆਂ ਦਾ ਥੈਂਕਸ ਬਹੁਤ ਬਹੁਤ ਦੇਖਣ ਵਾਸਤੇ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।